हेलो हाँ जी, कौन सा बोल रहे? हेलो, हाँ जी, मेरी आवाज आ रही है थानू? हाँ जी आ रही है आवाज पॉल जी, मैं जेबी बोल रहा हूँ लंदन तो। हाँ जी भाई साहब, थोड़ा स्वागत कर दे, की कहना चाहते हैं? डॉक्टर वाली सुन रहे हैं, मैं कहना चाहता हूँ कि थोड़ी आवाज बड़ी मध्यम मेरे जरा पास उच्ची बोलूंगे जरा। डॉक्टर जी के नाम। हाँ जी हेलो, हाँ जी हाँ जी, डॉक्टर जी को आए थी, ਅਸੀਂ ਚਾਰ ਬੰਦੇ ਆਏ ਸੀ ਤੇ ਥੈਂਕ ਯੂ ਵੈਰੀ ਮਚ ਫਾਰ ਦ ਇੰਟਰੋਡਕਸ਼ਨ ਤੇ ਡਾਕਟਰ ਜੀ ਨੂੰ ਰੱਬ ਚੜ੍ਹਤੀ ਕਲਾ ਤੇ ਰੱਖੇ ਕਿਉਂਕਿ ਇਹਨਾਂ ਨੇ ਸਾਡੀ ਜ਼ਿੰਦਗੀ ਬਦਲ ਦਿੱਤੀ ਹੈ। ਇਹਨਾਂ ਨੇ ਸਾਨੂੰ ਬਹੁਤ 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 ਮਤਲਬ ਕਿ ਦਿੱਤੀ ਹੈ, ਸਪਲੀਮੈਂਟਸ ਦਿੱਤੀਆਂ ਨੇ ਤੇ ਇਹਨਾਂ ਨੇ ਸਾਡੀ ਮਤਲਬ ਕਿ ਸਾਰਿਆਂ ਦੀ ਸੇਵਾ ਕਰਨ ਤਾਈਂ, ਔਰ ਜਿਹੜੇ ਬੰਦੇ ਹੈਗੇ ਨੇ ਤੇ ਮੁਸ਼ਕਿਲ ਤਕਲੀਫ ਵਿੱਚ ਹੈਗੇ ਨੇ ਉਹ ਇਹਨਾਂ ਦੀ ਗੱਲ ਸੁਣਨ ਔਰ ਇਹਨਾਂ ਦੀ ਮੈਡੀਕੇਸ਼ਨ ਲੈਣ ਆਉਣ, ਮਿਲਣ ਆ ਕੇ हाँ जी, हुण असी आने हैं, एक तो मैं दस दिता ना कि फैट एक्यूमुलेट हुंदा है इंसुलिन दी वजह नाल। दूसरा फैक्टर जिहड़ा है खास तौर पर जिहड़ा औरतों के नाल रिलेटिड है वह ये है कि औरतां जदों मसलन प्रैगनेंट हुंदियां ने तो उन्हां दी बॉडी दे विच दो हॉर्मोन बहुत ज़्यादा बनते हैं और वह हॉर्मोन बहुत जरूरी हुंदे ने उस प्रैगनेंसी नूं मेनटेन रखने लई, ताकि अबॉर्शन ना होए या होर प्रॉब्लम ना होए। एक हुंदा ईस्ट्रोजन, एक हुंदा प्रोजेस्टेरोन। ये बहुत हाई, यानी ये समझ लो कि जिथे अगर एक औरत नूं नॉर्मली प्रोजेस्टेरोन 3 मिलीग्राम चाहिए तो उस वक्त ओदी बॉडी 300 तो बाज़कात 500 मिलीग्राम बना रही हुंदी है, 100 टाइम वो हॉर्मोन ज़्यादा होया हुंदा। इसी तरह ईस्ट्रोजन भी काफ़ी ज़्यादा वधिया हुंदा। ईस्ट्रोजन हॉर्मोन जिहड़ा है वो स्टोरेज हॉर्मोन है इंसुलिन की तरह, लेकिन ईस्ट्रोजन हॉर्मोन का यह है कि जो ही औरत प्रैगनेंसी तो बाहर निकलती है और उसका लेवल ड्रॉप होता है तो जिन्ना फैट इकट्ठा किया होता है वो निकल जाता है। लेकिन प्रॉब्लम पिछले 40 साल तो यह हो रहा है जिहदी किसी नूं समझ नहीं आ रही कि जो औरतां अजकल प्रैगनेंट होंदियां ने तो उस तो बाद जो डिलीवरी होंदी है ईस्ट्रोजन लैवल ड्रॉप हो जाना चाहिए तो फिर उनका फैट क्यों नहीं जाता। हो यह रहा है कि साड़ी फूड दे विच, और मैं नहीं कहांगा कि जी ये प्लानिंग के तहत होया, सारे लोगों को चाहिए खुद रिसर्च करन, उन्होंने भी पता लग जाएगा कि इस किस्म के जुल्म साड़ नाल पिछले 30-40 साल क्यों होए ने। जितना कैमिकल फसलों से लाण लई पेस्टिसाइड के तौर पर बनाया गया वह सारा का सारा जड़ा है वह ईस्ट्रोजन की तरह का है, यानी ये जिहड़ियां असी सब्जियां ते स्प्रे करते हैं या जिहड़ियां असी दूसरी क्रॉप ते मक्की शक्की ते स्प्रे करते हैं ना, ये जदों ये स्प्रे साड़ी बॉडी जांदा है ना, भावें साह नाल जाए भावें ये फूड नाल जाए किसी सोर्स नाल जाए, साड़ी बॉडी समझती है चाहे वह असी मर्द होइए या औरत होइए कि ईस्ट्रोजन हॉर्मोन आ गया और ये इतना कमबख्त हुंदा है कैमिकल जिहड़ा है साड़ी बॉडी ये इस कैमिकल नूं देख के बिहेव तो करती है ईस्ट्रोजिन की तरह का, लेकिन ईस्ट्रोजिन नूं साड़ी बॉडी दे विच टूल्स ने जिस तरह उन्हें कढ़ना भी है, यानी जो साड़ी बॉडी देखिए ईस्ट्रोजिन का काम खत्म हो गया लिवर उन्हें तोड़ के कढ़ दिंदा है, लेकिन ये जिहड़ा ईस्ट्रोजिन है जिहड़ा जाली फेक कैमिकल ईस्ट्रोजिन है ये खड़ा हो जाता है। ये जदों औरत की उस वक्त डिमांड ज़्यादा हुई होंगी ईस्ट्रोजिन हॉर्मोन की और फेक ईस्ट्रोजिन जदों जाता है वह फिर उन्होंने थाइस दे विच उन्होंने हिप्स दे विच और उन्होंने बॉडी दे विच स्टोर होना शुरू हो जाता है और वो जड़ा है वो फैट दे विच जाके बैठ जाता है वो फिर नहीं निकलता जदों तक वो औरत प्रोजेस्टेरोन हॉर्मोन की हाई डोजेस ना लवे और अपनी बॉडी नू थरोली डिटॉक्स ना करे, यानी लिवर की हैल्थ नू इंप्रूव ना करे, वो फैट फिर वापस नहीं जाता। बड़ी जरूरत है इधर की चीज़ों का पता होना, ਤੁਸੀਂ ਪਹਿਲਾਂ ਵੀ ਕਹਿ ਕੇ ਹਟੇ ਹੋ, ਆਮ ਜੇ ਬੰਦੇ ਦਾ ਕਿਸੇ ਤਰ੍ਹਾਂ ਦਾ ਵੇਟ ਹਿਪ ਦੇ ਉੱਪਰ ਹੁੰਦਾ ਜਾਂ ਸਟੋਮਿਕ ਦੇ ਉੱਪਰ ਜਾਂ ਥਾਈ 'ਤੇ ਹੁੰਦਾ,
ਉਹਤੇ ਐਕਸਰਸਾਈਜ਼ ਸ਼ੁਰੂ ਕਰ ਦਿੰਦੇ ਬੋਕਸ ਸ਼ੁਰੂ ਕਰ ਦਿੰਦੇ ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਉਹਨਾਂ ਨੂੰ ਐਜੂਕੇਟ ਹੀ ਨਹੀਂ ਕੀਤਾ ਗਿਆ ਕਿ ਇਹ ਫੈਟ ਕਿਉਂ ਆ ਰਿਹਾ ਬਿਲਕੁਲ ਦੇਖੋ ਨਾ ਯਾਨੀ ਬਸ ਇਹ ਹੀ ਹੈ ਜਾਓ ਤੁਸੀਂ ਡਾਕਟਰ ਨੇ ਸਿੰਪਲ ਗੱਲ ਕਰਨੀ ਹੈ ਯੂ ਹੈਵ ਟੂ ਲੂਜ਼ 5 ਕੇਜੀ ਵਾਟਰ ਜਿਮ ਇਹ ਤਾਂ ਕੋਈ ਗੱਲ ਨਾ ਹੋਈ ਨਾ ਤੁਸੀਂ ਉਹਨੂੰ ਐਕਸਪਲੇਨ ਕਰੋ ਕਿ ਫੈਟ ਆਇਆ ਕਿਉਂ ਹੈ ਆਇਆ ਕਿਉਂ ਹੈ ਤੁਸੀਂ ਉਹਦੀ ਬੈਠ ਕੇ ਉਹਦੇ ਨਾਲ ਡਿਸਕਸ ਕਰੋ ਤੂੰ ਖਾ ਪੀ ਕੀ ਰਿਹਾ ਤੂੰ ਸੌਂਦਾ ਟਾਈਮ 'ਤੇ ਹੈ ਕਿ ਨਹੀਂ ਟਾਈਮ 'ਤੇ ਤੇਰੀ ਬਾਊਲ ਮੂਵਮੈਂਟ ਠੀਕ ਹੈ ਕਿ ਨਹੀਂ ਹੈ ਸਟ੍ਰੈਸ ਲੈਵਲ ਕੀ ਹੈ ਜਦੋਂ ਤੱਕ ਇਹ ਸਾਰੇ ਫੈਕਟਰ ਠੀਕ ਨਹੀਂ ਹੋਣਗੇ ਤੁਸੀਂ ਜਾਓ ਜਿਮ ਵਿੱਚ ਕਦੇ ਵੀ ਅਸੀਂ ਸਵਾਲ ਜਵਾਬ ਨਹੀਂ ਨਾ ਕਰਦੇ ਡਾਕਟਰ ਦੇ ਨਾਲ ਤੁਸੀਂ ਸਵਾਲ ਜਵਾਬ ਕਰੋ ਵੀ ਸਹੀ ਤੇ ਉਹਨਾਂ ਕੋਲ ਜਵਾਬ ਨਹੀਂ ਹੁੰਦੇ ਉਹ ਤੁਹਾਨੂੰ ਕੀ ਜਵਾਬ ਦੇਣਗੇ ਟੂ ਬੀ ਵੈਰੀ ਆਨੈਸਟ ਕਿਉਂਕਿ ਨਿਊਟ੍ਰੀਸ਼ਨ ਦਾ ਸਬਜੈਕਟ ਪੜ੍ਹਦੇ ਨਹੀਂ ਆ ਉਹਨਾਂ ਨੇ ਡਰੱਗਸ ਪੜ੍ਹਨੀਆਂ ਨੇ ਮੈਂ ਵੀ ਪੜ੍ਹ ਚੁੱਕਿਆ ਉਹੀ ਡਰੱਗਸ ਉਹਨਾਂ ਨੇ ਨਿਊਟ੍ਰੀਸ਼ਨ ਜਿਹੜਾ ਹਿਊਮਨ ਨਿਊਟ੍ਰੀਸ਼ਨ ਹੈ ਜ਼ੀਰੋ ਸਟੱਡੀ ਹੈ ਕੀ ਕਰੀ ਉਹ ਕਿੱਥੋਂ ਦੱਸਣਗੇ ਉਹ ਵਿਚਾਰੇ ਤਾਂ ਫਿਰ ਖੁਦ ਲੱਭਦੇ ਨੇ ਕਿ ਅਸੀਂ ਕੀ ਖਾਣਾ ਪੀਣਾ ਕਿੱਥੋਂ ਪੁੱਛੀਏ ਅਸੀਂ ਭਾਈ ਜਾਨ ਇਹ ਤੁਹਾਡੀਆਂ ਗੱਲਾਂ ਸੁਣ ਕੇ ਨਾ ਕੁਛ ਜਾਣੇ ਅਣਜਾਣੇ ਬੜਾ ਜ਼ੁਲਮ ਹੋ ਰਿਹਾ ਆਪਣੇ ਬਹੁਤ ਜ਼ਿਆਦਾ ਜ਼ੁਲਮ ਹੋ ਰਿਹਾ ਦੇਖੋ ਮੈਂ ਕੱਲ੍ਹ ਰਾਤ ਨਾ ਆਪਣੀ ਬੇਟੀ ਨਾਲ ਗੱਲਬਾਤ ਕਰ ਰਿਹਾ ਸੀ ਕਿਉਂਕਿ ਉਹ ਦੋ ਹਫ਼ਤੇ ਤਿੰਨ ਹਫ਼ਤੇ ਬਾਅਦ ਆਇਆ ਮੈਂ ਅਤੇ ਉਹ ਮੇਰੇ ਨਾਲ ਲੇਟੀ ਹੋਈ ਸੀ ਗੱਪ ਸ਼ੱਪ ਕਰ ਰਹੀ ਸੀ ਉਹ ਟ੍ਰਿਪ ਲਗਾ ਕੇ ਆਈ ਹੈ ਨਾ ਉਹ ਹੈ 10-11 ਸਾਲ ਦੀ ਹੈ ਅਤੇ ਮੈਂ ਉਹਦੇ ਕੋਲ ਪੁੱਛ ਰਿਹਾ ਸੀ ਕਿ ਤੂੰ ਬਿਮਾਰ ਤਾਂ ਨਹੀਂ ਹੋਈ ਅਤੇ ਕੋਈ ਹੋਰ ਤੇਰਾ ਕਲਾਸ 'ਚ ਬੱਚਾ ਤਾਂ ਨਹੀਂ ਤੇਰਾ ਕਲਾਸ ਵਾਲਾ ਤਾਂ ਨਹੀਂ ਮੈਂ 3-4 ਦਿਨ ਰਹਿਣਾ ਸੀ ਉੱਥੇ ਜਾ ਕੇ ਕੈਂਪਿੰਗ ਕਰਨੀ ਸੀ ਮੈਨੂੰ ਕਹਿੰਦੀ ਕਿ ਸਾਡੇ 'ਤੇ ਐਂਬੂਲੈਂਸ ਵੀ ਆ ਗਈ ਸੀ ਮੈਂ ਕਿਉਂ ਕਹਿੰਦੀ ਉੱਥੇ ਤਾਂ ਮੇਰੇ ਕਲਾਸ 'ਤੇ ਕਿੰਨੇ ਸਾਰੇ ਬੱਚੇ ਨੇ ਜਿਹਨਾਂ ਨੂੰ ਅਸਥਮਾ ਹੈ ਔਰ ਉਹ ਇਨਹੇਲਰ ਪੰਪ ਰੱਖੇ ਹੁੰਦੇ ਨੇ ਟੀਚਰਾਂ ਨੇ ਔਰ ਉਹ ਯੂਜ਼ ਕਰਦੀਆਂ ਨੇ ਲੇਕਿਨ ਇੱਕ ਬੱਚਾ ਐਸਾ ਸੀ ਕਿ ਉਹਦੇ 'ਤੇ ਇਨਹੇਲਰ ਨੇ ਵੀ ਯੂਜ਼ ਕੰਮ ਕਰਨਾ ਬੰਦ ਕਰਤਾ ਉਹਦਾ ਸਾਹ ਰੁਕ ਗਿਆ ਵਿਚਾਰੇ ਦਾ ਐਂਬੂਲੈਂਸ ਬੁਲਾਉਣੀ ਪਈ ਆ ਉਹਨੇ ਆ ਕੇ ਉਹਨਾਂ ਨੂੰ ਫਿਰ ਲਾਏ ਨੇ ਸਟੀਰਾਇਡ ਦੇ ਟੀਕੇ ਔਰ ਬੱਚਾ ਵਾਪਸ ਆਇਆ ਫਿਰ ਮੈਨੂੰ ਕਹਿੰਦੀ ਮੈਂ ਕਿਹਾ ਹੋਰ ਰਾਤ ਕੈਸੀ ਗੁਜ਼ਰਦੀ ਸੀ ਕਹਿੰਦੀ ਬਾਬਾ ਹੋਰ ਤਾਂ ਕੋਈ ਗੱਲ ਨਹੀਂ ਸੀ ਲੇਕਿਨ ਮੇਰੀ ਉਹ ਫਲਾਂ ਇੱਕ ਫਰੈਂਡ ਦਾ ਉਹਨੇ ਨਾਂ ਲਿਆ ਫਲਾਂ ਜਿਹੜੀ ਆ ਨਾ ਉਹ ਸਾਰੀ ਰਾਤ ਇਚਿੰਗ ਕਰਦੀ ਸੀ ਔਰ ਉਹਦੀ ਵਜ੍ਹਾ ਨਾਲ ਪੂਰਾ ਕੈਂਪ ਫੈਲਦਾ ਸੀ ਮੈਂ ਕਿਹਾ ਕਿਉਂ ਕਹਿੰਦੀ ਉਹਨੂੰ ਐਗਜ਼ਮਾ ਨਿਕਲਿਆ ਹੋਇਆ ਮੈਨੂੰ ਬੜਾ ਦੁੱਖ ਹੋਇਆ 10 ਸਾਲ ਦੀ ਬੱਚੀ 10 ਸਾਲ ਦੀ ਬੱਚੀ ਉਹ ਸੌਂ ਵੀ ਨਾ ਸਕੇ ਯਾਰ ਅਸੀਂ ਕਿੱਥੇ ਰਹਿ ਰਹੇ ਹਾਂ ਮੈਨੂੰ ਇਤਨੀ ਤਕਲੀਫ ਹੋਈ ਕਿ ਬੱਚਾ 9-10 ਸਾਲ ਦਾ ਬੱਚਾ ਪੰਪ ਫੜਿਆ ਉਹਨੇ ਅਸੀਂ ਕਿੱਧਰ ਜਾ ਰਹੇ ਕਿੱਧਰ ਜਾ ਰਹੇ ਇਹ ਦੁੱਖ ਜਿਹੜਾ ਨਾ ਫਿਰ ਦਿਲ ਕਰਦਾ ਹੈ ਕਿ ਦੱਸਿਓ ਪਰ ਭਾਈ ਜੀ ਬੱਚੇ ਤਾਂ ਮੈਂ ਦੁੱਖ ਤਾਂ ਸਾਰੇ ਖਰਾਬ ਹੈ ਬੱਚੇ ਤੁਸੀਂ ਬੜੀ ਸਹੀ ਗੱਲ ਕੀਤੀ ਹੈ ਬੱਚੇ ਦਾ ਦੁੱਖ ਨਹੀਂ ਦੇਖਿਆ ਨਹੀਂ ਬਰਦਾਸ਼ਤ ਨਹੀਂ ਦੇਖਿਆ ਜਾਂਦਾ ਨਹੀਂ ਹੁੰਦਾ ਖਾਸ ਤੌਰ ਤੇ ਜਿਹੜੀ ਏਜ ਦਾ ਤੁਹਾਡਾ ਬੱਚਾ ਹੈ ਨਾ ਉਸ ਏਜ ਦਾ ਬੱਚਾ ਤੁਸੀਂ ਕਿਤੇ ਵੀ ਤਕਲੀਫ ਵਿੱਚ ਰੋਂਦੇ ਹੋਏ ਦੇਖੋਗੇ ਨਾ ਤੁਹਾਡਾ ਦਿਲ ਕਰੇਗਾ ਕਿ ਇਹਨੂੰ ਮੈਂ ਚੁੱਪ ਕਰਾਵਾਂ ਇਹਨੂੰ ਮੈਂ ਕੁਛ ਕਰਾਂ ਇਹ ਚੁੱਪ ਹੋ ਜਾਏ ਬੱਚੇ ਦੇਖੋ ਹਰ ਤਰ੍ਹਾਂ ਦੀਆਂ ਬਿਮਾਰੀਆਂ ਨੇ ਮੈਂ ਹਮੇਸ਼ਾ ਪ੍ਰੇ ਕਰਦੇ ਕਿ ਬੱਚੇ ਨੂੰ ਕਦੀ ਤਕਲੀਫ ਨਾ ਆਵੇ ਜਦੋਂ ਬੱਚੇ ਦੇ ਕਿਸੇ ਦੇ ਆਪਣਾ ਬੱਚਾ ਕਿਸੇ ਦਾ ਹੋਵੇ ਨਾ ਇਨਸਾਨ ਦੀ ਜਾਨ ਨਿਕਲਦੀ ਹੈ ਕਿ ਮੈਂ ਕੁਛ ਕਰਾਂ ਉਹਦੇ ਲਈ ਔਰ ਜਦੋਂ ਤੁਸੀਂ ਛੋਟੇ ਬੱਚੇ ਦੇਖਦੇ ਆ ਭਾਜਨ ਉਹਨਾਂ ਦੇ ਐਨਕਾਂ ਲੱਗੀਆਂ ਨੇ ਇਨਹੇਲਰ ਲੈਂਦੇ ਨੇ ਯੂ ਨੋ ਇਟਸ ਸੋ ਇਟ ਟੀਅਰਸ ਯੂਰ ਹਾਰਟ ਅਪਾਰਟ ਤੁਹਾਡਾ ਦਿਲ ਫਟ ਜਾਂਦਾ ਹੈ ਬਿਲਕੁਲ ਜਦੋਂ ਤੁਸੀਂ ਤਸੱਵਰ ਕਰਦੇ ਹੋ ਕਿ ਇੱਕ ਛੋਟੀ ਜਿਹੀ ਬੱਚੀ ਹੈ 7-8 ਸਾਲ ਦੀ 10 ਸਾਲ ਦੀ ਉਹ ਸਾਰੀ ਰਾਤ ਲੱਗੀ ਹੋਈ ਹੈ ਉਹਦੀ ਕੀ ਲਾਈਫ ਬਚੀ ਹੈ ਉਹਨੂੰ ਅਸੀਂ ਕੁਛ ਨਹੀਂ ਦਿੱਤਾ ਸਿਸਟਮ ਨੇ ਕੀ ਹੈ ਉਹ ਸਟੀਰਾਇਡ ਦੀਆਂ ਕਰੀਮਾਂ ਨੇ ਜੀ ਬਸ ਉਹ ਮਲੀ ਜਾਓ ਉਹਦੇ ਨਾਲ ਉਹਦੀ ਸਕਿਨ ਬਰਨ ਹੁੰਦੀ ਜਾਏ ਉਹ ਇੱਕ ਸਟੇਜ ਆਉਂਦੀ ਇੰਨੀ ਪਤਲੀ ਹੋ ਜਾਂਦੀ ਹੈ ਸਕਿਨ ਬਚਦੀ ਨਹੀਂ ਹੈ ਇੰਝ ਲੱਗਦਾ ਜਿਵੇਂ ਕਾਗਜ਼ 'ਚ ਵਿਛਿਆ ਹੋਇਆ ਉਹ ਸਕਿਨ ਹੀ ਖਤਮ ਹੋ ਜਾਂਦੀ ਸੜ ਜਾਂਦੀ ਹੈ ਇਹ ਜਿਹੜੀਆਂ ਸਟੀਰਾਇਡ ਕਰੀਮਾਂ ਲਗਾਉਂਦੇ ਨੇ ਨਾ ਸਕਿਨ 'ਤੇ ਇਹਨਾਂ ਨਾਲ ਸਕਿਨ ਸੜ ਜਾਂਦੀ ਹੈ ਡਾਕਟਰ ਖੁਦ ਦੱਸਦੇ ਨੇ ਠੀਕ ਹੈ ਨਾ ਹੁਣ ਜਿਸ ਬੱਚੇ ਨੂੰ ਤੁਸੀਂ 8-9 ਸਾਲ 'ਚ ਪੰਪ ਲਾ ਦਿੱਤੇ ਨੇ ਔਰ ਸਟੀਰਾਇਡ ਮਲੀ ਜਾ ਰਹੇ ਹੋ ਉਸ ਬੱਚੇ ਨੇ 20 ਸਾਲ ਦੀ ਉਮਰ 'ਚ ਕੀ ਹੋਣਾ ਉਹਦੇ ਪੱਲੇ ਕੀ ਬਚਣਾ ਠੀਕ ਹੈ ਨਾ ਕਿੱਧਰ ਲੈ ਕੇ ਜਾ ਰਹੇ ਹਾਂ ਅਸੀਂ ਇਸ ਦੁਨੀਆਂ ਨੂੰ ਔਰ ਕੀ ਕਰ ਰਹੇ ਮੈਨੂੰ ਨਹੀਂ ਸਮਝ ਮੈਂ ਆਪਣੇ ਬੇਟੇ ਨੂੰ ਕਿਹਾ ਪਿਛਲੇ ਹਫ਼ਤੇ ਮੈਂ ਕਿਹਾ ਪੁੱਤਰ ਤੂੰ ਮੈਨੂੰ ਇੱਕ ਗੱਲ ਦੱਸ ਮੇਰੇ ਕੋਲੋਂ ਅਗਰ ਕੋਈ ਪੁੱਛੇ ਕਿ ਤੇਰਾ ਬੇਟਾ 30 ਸਾਲ ਦੀ ਉਮਰ 'ਚ ਉਹਦੇ ਕੋਲ ਬੜੀਆਂ ਵੱਡੀਆਂ ਵੱਡੀਆਂ ਡਿਗਰੀਆਂ ਹੋਣ ਲੇਕਿਨ ਨਾਲ ਹੀ ਉਹਨੂੰ ਡਾਇਬਟੀਜ਼ ਹੋਈ ਹੋਵੇ ਔਰ ਦੂਸਰੀ ਜਗ੍ਹਾ 'ਤੇ ਤੇਰਾ ਬੇਟਾ ਹੋਏ ਉਹਦੇ ਕੋਲ ਕੋਈ ਡਿਗਰੀ ਨਾ ਹੋਏ ਲੇਕਿਨ ਸਿਹਤ ਸ਼ੇਰਾਂ ਵਰਗੀ ਹੋਏ ਮੈਨੂੰ ਉਹ ਬੇਟਾ ਚਾਹੀਦਾ ਬਿਲਕੁਲ ਮੈਨੂੰ ਵੱਡੀ ਡਿਗਰੀ ਵਾਲਾ 30 ਸਾਲ ਵਾਲਾ ਡਾਇਬੈਟਿਕ ਬੇਟਾ ਨਹੀਂ ਚਾਹੀਦਾ ਭਾਜਨ ਤੁਸੀਂ ਇੰਨੀ ਜ਼ਬਰਦਸਤ ਗੱਲ ਕੀਤੀ ਹੈ ਓਨੈਸਟਲੀ ਇਹਦਾ ਕੋਈ ਪ੍ਰਾਈਜ਼ ਦੀ ਕੋਈ ਮੁੱਲ ਨਹੀਂ ਹੈ ਹਾਂਜੀ ਇਹ ਮਾਂ ਪਿਓ ਸੋਚਦੇ ਨਹੀਂ ਹੈ ਉਹ ਸਟ੍ਰੈਸ ਪਾਇਆ ਹੋਇਆ ਬੱਚਿਆਂ ਨੂੰ ਪੜ੍ਹ ਲਓ ਪੜ੍ਹ ਲਓ ਪੜ੍ਹ ਲਓ ਉਹ ਪੜ੍ਹ ਲਿਖ ਗਏ ਜਦੋਂ 30 ਸਾਲ ਦੀ ਉਮਰ 'ਚ ਹੋਏ ਉਹਨਾਂ ਨੂੰ ਜਦੋਂ ਬਿਮਾਰੀ ਲੱਗ ਗਈ ਫਿਰ ਕੀ ਕਰੋਗੇ ਫਿਰ ਤੁਸੀਂ ਇਕੱਲੇ ਬੈਕ ਰਹੋਗੇ ਅੱਜ ਟਾਈਮ ਹੈ ਅੱਜ ਅਸੀਂ ਬੱਚਿਆਂ ਦੀ ਹੈਲਥ ਨੂੰ ਕਾਬੂ ਕਰ ਲਈਏ ਬੱਚੇ ਲੜਦੇ ਨੇ ਉਹਨਾਂ ਨੇ ਪੁੱਠੀਆਂ ਚੀਜ਼ਾਂ ਮੰਗਣੀਆਂ ਨੇ ਕਿਉਂਕਿ ਉਹ ਜੰਮਦੇ ਹੀ ਇਹੋ ਹੀ ਕੈਂਡੀ ਟੋਫੀ ਇਹਨਾਂ ਚੀਜ਼ਾਂ ਦੀ TV 'ਤੇ ਮਸ਼ਹੂਰੀਆਂ ਦੇਖਦੇ ਵੱਡੇ ਹੋਏ ਨੇ ਉਹਨਾਂ ਨੇ ਮੰਗਣੀਆਂ ਨੇ ਇਹ ਚੀਜ਼ਾਂ ਲੇਕਿਨ ਤੁਸੀਂ ਉਹਨਾਂ ਨੂੰ ਕੰਟਰੋਲ ਕਰਨਾ ਔਰ ਮੈਂ ਪਹਿਲੇ ਵੀ ਕਿਹਾ ਸੀ
नेचर ने सोल्यूशन दिते हुए ने, साडे रब ने हर चीज़ का हाल रखे। कोई नहीं है कि तुसी पंप लाई जाओ बच्चे नू 10-12 साल दे और सारी जिंदगी पंप लगे रहन, या उहदी क्रीमां लाई जाओ, 2 महीने का सोल्यूशन है बस। इस तो ज़्यादा गल नहीं करांगा। जिन्हें पेरेंट्स जिन्हां दे बच्चे सफ़र कर रहे हैं उन्होंने मैं रिक्वेस्ट करांगा, प्लीज़ रिसर्च करो अपने बेटियां दी, बच्चियां दी, अपनी बेटियां दी न्यूट्रिशन ठीक करो, उन्हां दी बाउल मूवमेंट का ख्याल रखो। अगर वह सेहतमंद नहीं है ना तो उन्हां दी डिग्रियां यूजलैस ने। ਭਜਨ ਇਹ ਨਾ ਇੱਕ ਸਰਵੇ ਹੈਗੀ ਹੈ ਕਿ ਜਿਹੜੀ ਇੰਗਲੈਂਡ ਦੇ ਵਿੱਚ ਨਾ ਵਨ ਕੰਟਰੀ ਜਿਹਦੇ ਵਿੱਚ ਨਾ ਕਿ ਮੋਸਟ ਫਿਜ਼ੀ ਡਰਿੰਕਸ ਐਂਡ ਚੋਕਲੇਟ ਕੰਜ਼ੰਪਸ਼ਨ ਹੁੰਦੀ ਹੈ ਹਾਂਜੀ ਦੈਨ ਐਨੀ ਅਦਰ ਪਾਰਟ ਆਫ ਦ ਵਰਲਡ। ਬਿਲਕੁਲ ਬਿਲਕੁਲ, ਦੁੱਖ ਦੀ ਗੱਲ ਇਹ ਹੈ ਕਿ ਸਾਨੂੰ ਕੋਈ ਸਾਨੂੰ ਬਸ ਫਜ਼ੂਲ ਜਿਹੀਆਂ ਗੱਲਾਂ ਉਹ ਚੱਲ ਰਹੀਆਂ ਹੁੰਦੀਆਂ ਨੇ ਟੀ ਵੀ 'ਤੇ, ਆਰਟੀਫਿਸ਼ਲ ਜਿਹੀਆਂ ਗੱਲਾਂ ਆਪਣੇ ਵੱਲੋਂ ਸੋ ਕਾਲਡ ਐਕਸਪਰਟ ਆ ਕੇ ਦੱਸ ਰਹੇ ਹੋਣਗੇ, ਕਦੇ ਨਹੀਂ ਜਾਣਗੇ ਕਿ ਰੂਟ ਕਾਜ਼ ਵੱਲ ਜਾਈਏ ਔਰ ਅਸਲ ਜਿਹੜੇ ਮਸਾਇਲ ਜਿੱਥੋਂ ਨਿਕਲ ਰਹੇ ਨੇ ਉਹ ਉਹਨਾਂ ਦੇ ਬਾਰੇ 'ਚ ਲੋਕਾਂ ਨੂੰ ਐਜੂਕੇਟ ਨਹੀਂ ਦੱਸਦੇ। ਬਦਕਿਸਮਤੀ ਹੋ, ਹੁਣ ਸਾਡਾ ਪ੍ਰੋਗਰਾਮ ਕਿੰਨੇ ਲੋਕ ਦੇਖਣਗੇ? 2-4-6 ਲੱਖ-8 ਲੱਖ, ਇਹ ਜਿਹੜੇ ਬਿਲੀਅਨਸ ਨੇ ਇਹਨਾਂ ਨੂੰ ਕਿਵੇਂ ਐਜੂਕੇਟ ਕਰਨਾ? ਇਹ ਸੋਚ ਸੋਚ ਕੇ ਦੁੱਖ ਹੁੰਦਾ ਕਿ ਬਾਸ ਲੋਕਾਂ ਲਈ ਫਿਰ ਟਾਈਮ ਲੇਟ ਹੋ ਜਾਂਦਾ। ਭਾਜਨ ਯੂ ਨੋ ਹਮੇਸ਼ਾ ਹੁੰਦਾ ਕਿ ਤੁਸੀਂ ਜਦੋਂ ਵੀ ਕੋਈ ਚੀਜ਼ ਜੋੜਦੇ ਹੋ ਪਹਿਲੀ ਤੋਂ 100 ਬੰਦਾ 100 ਤੋਂ 1000 ਬੰਦਾ, ਚਲੋ ਥੋੜ੍ਹੀ ਹੈ 80 ਤਾਦਾਦ ਜਿਹੜੀ ਵਾਚ ਕਰਦੇ ਦੇਖਦੇ ਨੇ, ਅਤੇ ਯੂ ਨੋ ਯੂ ਹੈਲਪਿੰਗ ਲੋਟ ਆਫ ਪੀਪਲ। ਜਿਹੜਾ ਆਪਣਾ ਪਹਿਲਾ ਕਾਲ ਆਪਣੇ ਭਾਅ ਜੀ ਦਾ ਆਇਆ ਸੀਗਾ, ਬੜੀ ਤਾਰੀਫ ਕਰ ਰਹੇ ਸੀ, ਬੜਾ ਅੱਛਾ ਲੱਗਦਾ। ਨਹੀਂ ਯੂ ਨੋ ਭਾਅ ਜੀ, ਜਿਹੜੇ ਇੱਦਾਂ ਕੋਈ ਕੰਪਲੀਮੈਂਟਸ ਮਿਲਦੀਆਂ ਨੇ, ਦਿਸ ਇਜ਼ ਸਮਥਿੰਗ ਯੂ ਅਰਨ ਵਿਦ ਵਾਟ ਯੂ ਡੂ। ਮੇਰੇ ਲਈ ਆਕਸੀਜਨ ਹੈ, ਮੈਨੂੰ ਡੇਲੀ ਮੇਰਾ ਖਿਆਲ ਹੈ ਕਮ ਅਜ਼ ਕਮ 3-4 ਪੇਸ਼ੈਂਟ ਜਿਹੜੇ ਨੇ ਉਹ ਫੋਨ 'ਤੇ ਦੁਆ ਦਿੰਦੇ ਨੇ। ਪਰ ਮੈਂ ਆਪਣੀ ਮਿਸਿਜ਼ ਨੂੰ ਕਹਿੰਦਾ ਹੁੰਦਾ ਕਿ ਜਿਹਨੂੰ ਜਿਸ ਬੰਦੇ ਨੂੰ ਇੰਨੀਆਂ ਦੁਆਵਾਂ ਮਿਲਦੀਆਂ ਹੋਣ, ਮੈਨੂੰ ਕੁਛ ਨਹੀਂ ਹੋਣ ਵਾਲਾ, ਫਿਕਰ ਕੁਛ ਨਹੀਂ ਹੋਣ ਵਾਲਾ। ਅਤੇ ਇਸ ਲਈ ਇਹ ਜਿਹੜੀ ਸਰਵਿਸ ਅਸੀਂ ਕਰ ਰਹੇ ਹਾਂ ਇਹ ਜ਼ਾਇਆ ਤਾਂ ਨਹੀਂ ਜਾ ਰਹੀ, ਇਹ ਤਾਂ ਠੀਕ ਹੈ। ਨਹੀਂ ਭਾਜਨ, ਮੇਰੀ ਵੀ ਨਾ ਓਨੈਸਟਲੀ ਸਾਨੂੰ ਸਾਲ ਤੋਂ ਉੱਪਰ ਹੋ ਗਿਆ ਸ਼ੋਅ ਕਰਦੇ ਨੂੰ, ਔਰ ਮੈਂ ਤੁਹਾਡੇ ਨਾਲ ਸਿਰਫ ਬੈਠ ਕੇ ਮੈਂ ਬਹੁਤ ਕੁਛ ਸਿੱਖਿਆ, ਬਹੁਤ ਕੁਛ ਲਰਨ ਕੀਤਾ ਓਨੈਸਟਲੀ, ਔਰ ਬੜੀ ਹੌਲੀ ਹੌਲੀ ਕੋਸ਼ਿਸ਼ ਕਰਦਾ ਕਿ ਜੋ ਤੁਸੀਂ ਅਸੀਂ ਲੋਕਾਂ ਨਾਲ ਗੱਲ ਕਰਦੇ ਹਾਂ, ਦੱਸ ਰਹੇ ਹਾਂ, ਉਹ ਮੇਰੀ ਜ਼ਿੰਦਗੀ 'ਚ ਖੁਦ ਉਹਨੂੰ ਇੰਪਲੀਮੈਂਟ ਕਰਾਂ। ਬਿਲਕੁਲ, ਹਾਂ, ਜੇ ਮੈਂ ਤੁਹਾਡਾ ਬੈਠ ਕੇ ਸ਼ੋਅ ਕਰਦਾ, ਮੈਂ ਲੋਕਾਂ ਨੂੰ ਸਿੱਖਿਆ ਕਰੋ ਇਹ ਕਰੋ ਵੋ ਕਰੋ ਅਤੇ ਖੁਦ ਨਾ ਕਰੋ ਤਾਂ ਫਿਰ ਉਹ ਸਹੀ ਗੱਲ ਨਹੀਂ ਹੈਗੀ। ਇਹ ਵਕਤ ਵਾਪਸ ਨਹੀਂ ਆਏਗਾ। ਹਾਂ, ਵਕਤ ਵਾਪਸ ਨਹੀਂ, ਇਹ ਟਾਈਮ ਹੈ। ਅੱਜ ਅਗਰ ਤੁਹਾਨੂੰ ਕੋਈ ਗੱਲ ਸਾਡੀ ਸਮਝ ਆ ਗਈ ਹੈ, ਜਿਹੜੇ ਸਾਡੇ ਦੇਖਣ ਵਾਲੇ ਸੁਣਨ ਵਾਲੇ ਨੇ, ਅੱਜ ਹੀ ਉਹਦੇ 'ਤੇ ਅਮਲ ਸ਼ੁਰੂ ਕਰ ਦਿਓਗੇ ਅਤੇ ਅੱਜ ਤੋਂ ਹੀ ਉਹ ਪ੍ਰੋਬਲਮ ਰਿਵਰਸ ਹੋਣੇ ਸ਼ੁਰੂ ਹੋ ਜਾਣਗੇ। ਲੇਕਿਨ ਜਿੰਨਾ ਇਹਨੂੰ ਅੱਗੇ ਨੂੰ ਲੈ ਕੇ ਜਾਓਗੇ ਉਹਨਾਂ ਥੱਲੇ ਨੂੰ ਜਾਓਗੇ ਬਿਮਾਰ ਸਾਡੇ 'ਚ। ਹੁਣ ਜਿਵੇਂ ਆਪਾਂ ਗੱਲ ਕਰ ਰਹੇ ਸੀ ਕਿ ਸਪੇਨ ਮੈਂ ਗਿਆ ਹੋਇਆ ਸੀ, ਹੁਣ ਉੱਥੇ ਜਿਹੜੇ ਮੈਂ ਵੱਡੇ ਵੱਡੇ ਲੋਕਾਂ ਨੂੰ ਮਿਲਿਆ, ਜਿਹੜੇ ਉੱਥੇ ਦੇ ਆਫੀਸ਼ਲਸ ਨੇ ਔਰ ਜਿਹੜੇ ਵੱਡੇ ਵੱਡੇ ਗਰੋਅਰਸ ਨੇ, ਔਰਗੈਨਿਕ ਗਰੋਅਰਸ ਨੇ, ਉਹਨਾਂ 'ਚੋਂ ਅਕਸਰ ਮੇਰੇ ਮਰੀਜ਼ ਬਣ ਗਏ ਨੇ, ਕਿਉਂਕਿ ਸਾਰੇ ਲੋਕ ਬਿਮਾਰ, ਸਾਰੇ ਬਿਮਾਰ, ਕੋਈ ਠੀਕ ਨਹੀਂ, ਕੋਈ ਸਿਹਤਮੰਦ ਨਹੀਂ ਹੈ। ਇਹਨੂੰ ਤੁਸੀਂ ਖੁਦ ਬਚਾਉਣਾ, ਤੁਹਾਨੂੰ ਕੋਈ ਡਾਕਟਰ ਡੁਕਟਰ ਬਚਾਉਣ ਨਹੀਂ ਆਏਗਾ ਜਦੋਂ ਤੱਕ ਤੁਸੀਂ ਖੁਦ ਨਹੀਂ ਬਚਾਓਗੇ ਆਪਣੇ ਆਪ। ਅਸੀਂ ਮੈਨੂੰ ਲੱਗਦਾ ਅਪ ਕਾਲ ਲੈ ਲਈਏ ਪਹਿਲਾਂ, ਮੈਂ ਬੜੀ ਅੱਛੀ ਗੱਲ ਕਰਨ ਲੱਗਿਆ ਸੀ, ਮੈਨੂੰ ਹੋਪਫੁਲੀ ਯਾਦ ਰਹੇਗੀ। ਹੈਲੋ, ਹਾਂਜੀ, ਕੌਣ ਸਾਹਿਬ ਬੋਲ ਰਹੇ ਹੋ? ਉਹਨਾਂ ਨੇ ਕਾਫੀ ਮੇਰੀ ਹੈਲਪ ਕੀਤੀ ਆ। ਸੋ ਮੈਂ ਆਪਣੇ ਸਾਰੇ ਵੀਰਾਂ ਭੈਣਾਂ ਨੂੰ ਕਹਿੰਦੀ ਹਾਂ ਜੇ ਕੋਈ ਵੀ ਇਹੋ ਜਿਹੀ ਪ੍ਰੋਬਲਮ ਹੋਵੇ ਜ਼ਰੂਰ ਡਾਕਟਰ ਵੱਲੀ ਹੋਣਾ ਦੇ ਨਾਲ ਸੰਪਰਕ ਕਰਨ, ਇਹਨਾਂ ਨੂੰ ਕਾਫੀ ਉਹਦੇ ਤੋਂ ਆਰਾਮ ਮਿਲੇਗਾ। ਫਿਰ ਹੁਣ ਮੈਂ 4 ਵੀਕਸ ਗਏ, ਮੈਨੂੰ ਕਾਫੀ ਸਫ਼ਰ ਕੀਤਾ ਸੀ ਹਾਈ ਫੀਵਰ ਤੋਂ, ਉਹਦੇ ਨਾਲ ਮੈਨੂੰ ਐਸਟੀ ਵਾਂਗੂ ਵੀ ਹੋ ਗਿਆ ਸੀਗਾ, ਜਿੱਦਾਂ ਬ੍ਰੌਂਕਾਈਟਸ, ਬਰੀਥਿੰਗ ਦੀ ਪ੍ਰੋਬਲਮ। ਚਲੇ ਗਈ ਔਰ ਮੈਨੂੰ ਹਾਈ ਫੀਵਰ ਤੋਂ ਵੀ ਕਾਫੀ ਆਰਾਮ ਮਿਲਿਆ ਹੈ।
जान छुट गई है ठीक है मैं समझ गया लेकिन पूरा नहीं समझा क्योंकि आज तो दो साल पहले भी कहंदे ने लई है दवाई उस वक्त शायद आर्थराइटिस का कह रहे सन आर्थराइटिस ली हुण ते इन्होंने मैं ਤੁਸੀਂ ਆਰਥਰਾਈਟਿਸ ਲਈ ਲਈ ਸੀ ਉਦੋਂ ਜਾਂ ਕਿਸ ਹਾਂਜੀ ਆਰਥਰਾਈਟਿਸ ਵਾਸਤੇ ਵੀ ਮੇਰੀ ਗੋਡੇ ਦੇ ਵਿੱਚ ਨੀਜ਼ ਦੇ ਵਿੱਚ ਪ੍ਰੋਬਲਮ ਹੋਣੀ ਸ਼ੁਰੂ ਹੋਈ ਸੀ ਉਦੋਂ ਅੱਛਾ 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 ਤੇ ਉਹ ਵੀ ਇੱਕਦਮ ਚਲੇ ਗਈ ਆ ਹੁਣ ਤਾਂ ਸਿਰਫ ਮੈਂ ਕਿ ਆਪਣੇ ਅਸਿਸਟਮੈਂਟ ਲੈ ਰਹੀ ਹਾਂ ਸਿਰਫ ਮੇਨਟੇਨ ਰੱਖਣ ਵਾਸਤੇ ਲੈ ਰਹੀ ਹਾਂ ਤੇ ਉਹ ਦਰਦ ਵਗੈਰਾ ਨਹੀਂ ਹੁੰਦੀ ਹੈਗੀ ਕਿਸੇ ਵੀ ਤਰ੍ਹਾਂ ਆਪਣੇ ਸਪਲੀਮੈਂਟਸ ਦੇ ਲਓ ਔਰ ਉਹਨਾਂ ਦਾ ਖਿਆਲ ਰੱਖੋ ਉਹਦੇ ਨਾਲ ਕਾਫੀ ਹੱਦ ਤੱਕ ਤੁਹਾਨੂੰ ਆਰਾਮ ਮਿਲ ਜਾਂਦਾ ਇਨਸਾਨ ਹੋਵੇ ਤੇ ਉਹ ਹੱਥ ਖੜਾ ਕਰਕੇ ਕਵੇ ਕਿ ਮੈਂ ਕੋਈ ਗੋਲੀ ਨਹੀਂ ਖਾਂਦਾ ਹਾਂਜੀ ਇਹ ਪੋਸੀਬਲ ਨਹੀਂ ਹੈ ਅੱਜ ਦੇ ਦੌਰ ਵਿੱਚ ਬਲਕਿ ਜਿਹੜੇ ਲੋਕ ਇਹ ਕਹਿਣਗੇ ਨਾ ਮੈਂ ਗੋਲੀ ਨਹੀਂ ਖਾਂਦਾ ਉਹਨਾਂ ਨੂੰ ਡਾਕਟਰਾਂ ਨੇ ਲਾਈ ਹੋਏਗੀ ਉਹ ਖੁਦ ਨਹੀਂ ਖਾ ਰਹੇ ਖੁਦ ਨਹੀਂ ਖਾ ਕਿਉਂਕਿ ਪਹਿਲੇ 2-4 ਸਾਲ ਜਦੋਂ ਡਰੱਗਸ ਲੱਗਦੀ ਹੈ ਨਾ ਦੇਖੋ ਇੱਕ ਚੀਜ਼ ਤਾਂ ਇਹ ਹੈ ਕਿ ਇਹ ਡਰੱਗਸ ਨੇ ਠੀਕ ਹੈ ਨਾ ਹੁਣ ਡਰੱਗਸ ਜਿਹੜੀ ਹੈ ਉਹਨੂੰ ਨਸ਼ੇ ਨੂੰ ਹੀ ਡਰੱਗ ਕਹਿੰਦੇ ਆ ਨਾ ਬਿਲਕੁਲ ਬਿਲਕੁਲ ਉਹ ਲਾਈਫ ਟਾਈਮ ਲਈ ਹੁੰਦੀ ਹੈ ਔਰ ਸਾਨੂੰ ਇਹ ਡਾਕਟਰ ਦੱਸਦੇ ਨੇ ਲੁਕਾਉਂਦੇ ਨਹੀਂ ਹੈ ਉਹ ਕਹਿੰਦੇ ਡਰੱਗਸ ਹੈ ਯੂ ਹੈਵ ਟੂ ਟੇਕ ਇਟ ਫਾਰ ਹੋਲ ਲਾਈਫ ਠੀਕ ਹੈ ਨਾ ਅਤੇ ਉਹ ਜਦੋਂ ਨਵਾਂ ਨਵਾਂ ਕੋਈ ਬੰਦਾ ਡਾਇਗਨੋਜ਼ ਹੁੰਦਾ ਹੈ ਕੋਲੈਸਟ੍ਰੋਲ ਦਾ ਬਲੱਡ ਪ੍ਰੈਸ਼ਰ ਦਾ ਉਹ ਸ਼ੁਰੂ 'ਚ ਤਾਂ ਖਾਂਦਾ ਹੀ ਨਹੀਂ ਉਹ ਕਹਿੰਦਾ ਮੈਂ ਵਾਕ ਕਰਕੇ ਠੀਕ ਕਰ ਲਵਾਂਗਾ ਐਕਸੈਪਟ ਨਹੀਂ ਕਰਦਾ ਐਕਸੈਪਟ ਨਹੀਂ ਕਰਦਾ ਲੇਕਿਨ 2-4 ਸਾਲ ਬਾਅਦ ਫਸ ਜਾਂਦਾ ਫਿਰ ਉਹਨੂੰ ਖਾਣੀ ਪੈਂਦੀ ਉਹ ਡਰੱਗ 'ਤੇ ਆਉਣਾ ਪੈਂਦਾ ਤਾਂ ਇਟ ਵਿਲ ਬੀ ਮਿਰੇਕਲ ਟੂ ਫਾਈਂਡ ਕਿ ਕਿੰਨੇ ਇਨਸਾਨ ਕੋਈ ਹੈ ਬਗੈਰ ਡਰੱਗਸ ਦੇ ਬਗੈਰ ਉਹ ਸਾਰਿਆਂ ਨੂੰ ਲੱਗੀ ਹੈ ਡਰੱਗਸ 'ਚ ਬਸ ਕੀ ਇਹ ਪਰਜਰ ਡਰੱਗ 'ਤੇ ਖੁਰਾਕ ਬਣ ਗਈ ਅੱਜ ਹਾਂਜੀ ਹਾਂਜੀ ਜਿਹੜੀ ਖੁਰਾਕ ਹੈ ਉਹ ਦਵਾਈਆਂ ਬਣ ਗਈਆਂ ਨੇ ਉਸ ਹਿਸਾਬ ਨਾਲ ਹੀ ਖਾਧਾ ਜਾ ਇਹਨੂੰ ਟੂ ਬੀ ਵੈਰੀ ਓਨੈਸਟ ਇਹਨਾਂ ਨੂੰ ਇਹਨਾਂ ਚੀਜ਼ਾਂ ਨੂੰ ਦਵਾਈ ਨਹੀਂ ਕਹਿਣਾ ਚਾਹੀਦਾ ਡਰੱਗਸ ਕਹਿਣਾ ਚਾਹੀਦਾ ਕਿਉਂਕਿ ਉਹ ਖੁਦ ਡਰੱਗਸ ਕਹਿੰਦੇ ਨੇ ਉਹ ਕਹਿੰਦੇ ਨੇ ਡਰੱਗਸ ਨੇ ਠੀਕ ਹੈ ਨਾ ਅਤੇ ਡਰੱਗਸ ਹੀ ਕਹਿਣਾ ਚਾਹੀਦਾ ਮੈਂ ਤਾਂ ਇਹਨਾਂ ਨੂੰ ਦਵਾਈ ਨਹੀਂ ਕਹਾਂਗਾ ਮੈਂ ਡਰੱਗਸ ਹੀ ਕਹਾਂਗਾ ਲੇਕਿਨ ਦਵਾਈ ਉਹ ਹੈ ਜਿਵੇਂ ਅੱਜ ਤੋਂ 2000 ਸਾਲ ਪਹਿਲੇ ਹਿਪੋਕ੍ਰੇਟ ਨੇ ਕਿਹਾ ਸੀ ਜਿਹਨੂੰ ਅਸੀਂ ਨੈਚੁਰਲ ਮੈਡੀਸਨ ਵਾਲੇ ਵੀ ਔਰ ਐਲੋਪੈਥਿਕ ਵਾਲੇ ਵੀ ਉਹਨੂੰ ਅਸੀਂ ਫਾਦਰ ਆਫ ਮੈਡੀਸਨ ਕਹਿੰਦੇ ਹਾਂ ਹਿਪੋਕ੍ਰੇਟ ਨੂੰ ਉਹਨੇ ਕਿਹਾ ਸੀ ਫੂਡ ਇਜ਼ ਦਾ ਬੈਸਟ ਮੈਡੀਸਨ ਉਹਨੇ ਕਿਹਾ ਸੀ ਕਿ ਕੋਈ ਵੀ ਦੁਨੀਆ ਦੀ ਬਿਮਾਰੀ ਤੋਂ ਠੀਕ ਕਰਨੀ ਹੈ ਨਾ ਫੂਡ ਠੀਕ ਕਰ ਦੋ ਬਿਮਾਰੀ ਠੀਕ ਹੋ ਜਾਏਗੀ ਅਸੀਂ ਉਹਦੇ 'ਤੇ ਬਿਲੀਵ ਕਰਦੇ ਹਾਂ ਭਜਨ ਕਾਲੀ ਮੈਂ ਸ਼ੋਅ ਕਰ ਰਿਹਾ ਸੀ ਡੈਂਟਿਸਟ ਦਾ ਬੜਾ ਅੱਛਾ ਸ਼ੋਅ ਸੀਗਾ ਕੋਈ ਮੈਂ ਬੇਸ਼ੱਕ ਕਹਿੰਦਾ ਸਾਡੇ ਵਿਊਜ਼ ਨਾ ਤੁਸੀਂ ਹਰ ਤਰ੍ਹਾਂ ਦੇ ਚੈਟ ਪ੍ਰੋਗਰਾਮ ਹੁੰਦੇ ਨੇ ਕੋਈ ਇੰਟਲੈਕਚੁਅਲ ਲੋਕ ਆਉਂਦੇ ਡਾਕਟਰ ਆਉਂਦੇ ਕੁਛ ਵੀ ਆਉਂਦਾ ਸੁਣਿਆ ਕਰੋ ਤੁਹਾਡੀ ਲਾਈਫ ਬਦਲ ਸਕਦੀ ਹੈ ਉਹ ਕਹਿੰਦੇ ਕਿ ਜਿਹੜਾ ਸਾਰਾ ਗੰਦ ਚੀਜ਼ ਹੈ ਨਾ ਤੁਹਾਡਾ ਜ਼ੁਬਾਨ ਤੁਹਾਡਾ ਮੂੰਹ ਹੈਗਾ ਜਿਹੜੀਆਂ ਬਿਮਾਰੀਆਂ ਭਾਜਨ ਜਿਹੜੀ ਵੀ ਤੁਹਾਨੂੰ ਪੈਂਦੀ ਹੈ ਅਤੇ ਮੂੰਹ ਦੇ ਜ਼ਰੀਏ ਪੈਂਦੀ ਹੈ ਬਿਲਕੁਲ ਬਿਲਕੁਲ ਉਹ ਡਾਇਟ 'ਤੇ ਗੱਲ ਆ ਗਈ ਵਾਪਸ ਤੁਹਾਨੂੰ ਮੈਂ ਉਹ ਡੈਂਟਿਸਟ ਦਾ ਤੁਸੀਂ ਗੱਲ ਕੀਤੀ ਨਾ ਤੁਹਾਨੂੰ ਮਜ਼ਦਾਰੀ ਦੀ ਗੱਲ ਦੱਸਾਂ ਕਿ ਅੱਜ ਤੋਂ ਕੋਈ 100-150 ਸਾਲ ਪਹਿਲੇ ਸਲੇਵ ਟ੍ਰੇਡ ਹੁੰਦੀ ਸੀ ਬਾਕਾਇਦਾ ਅਫਰੀਕਾ 'ਚੋਂ ਇੱਧਰੋਂ ਉੱਧਰੋਂ ਫੜ ਕੇ ਲੋਕਾਂ ਨੂੰ ਵੇਚਦੇ ਹੁੰਦੇ ਸੀ ਔਰ ਉਹਨਾਂ ਦੀ ਟ੍ਰੇਡ ਹੁੰਦੀ ਸੀ ਬਿਲਕੁਲ ਬੜਾ ਬਰੂਟਲ ਵੇ ਸੀ ਸ਼ੁਕਰ ਹੈ ਹੁਣ ਉਹਦੇ ਤੋਂ ਅਸੀਂ ਨਿਕਲ ਆਏ ਹਾਂ ਕਾਫੀ ਹੱਦ ਤੱਕ ਲੇਕਿਨ ਤੁਹਾਨੂੰ ਮਜ਼ਦਾਰੀ ਦੀ ਗੱਲ ਦੱਸਾਂ ਉਦੋਂ ਜਦੋਂ ਤਾਜਰ ਜਿਹੜੇ ਹੁੰਦੇ ਸੀ ਨਾ ਉਹ ਬੁੱਕਸ ਪੜ੍ਹੋ ਨਾ ਉਸ ਦੌਰ ਦੀਆਂ ਤੁਸੀਂ ਤਾਜਰ ਜਦੋਂ ਜਾ ਕੇ ਕੋਈ ਗੁਲਾਮ ਲੈਂਦੇ ਸੀ ਨਾ ਸਲੇਵ ਉਹਨਾਂ ਨੇ ਪਰਚੇਸ ਕਰਨਾ ਹੁੰਦਾ ਸੀ ਉਹ ਬੋਡੀ ਸ਼ੋਡੀ ਵੱਲ ਜ਼ਿਆਦਾ ਨਹੀਂ ਕੰਸਨਟ੍ਰੇਟ ਕਰਦੇ ਸੀ ਉਹਦਾ ਮੂੰਹ ਖੋਲ੍ਹ ਕੇ ਦੰਦ ਚੈੱਕ ਕਰਦੇ ਸੀ ਰੀਅਲੀ ਜੀ ਇਹ ਇੱਕ ਥੰਬ ਰੂਲ ਸੀ ਕਿ ਜਿਹੜਾ ਸਲੇਵ ਉਹਦਾ ਦੰਦ ਨੂੰ ਕੀੜਾ ਨਹੀਂ ਲੱਗਾ ਨਾ ਉਹ ਪਰਫੈਕਟ ਹੈ ਭਾਵੇਂ ਉਹਦੀ ਬੋਡੀ ਇੱਧਰ ਉੱਧਰ ਹੋਈ ਉਹ ਸੈੱਟ ਹੋ ਜਾਏਗਾ ਇਹ ਰੂਲ ਸੀ ਅੱਜ ਤੋਂ 100 ਸਾਲ ਪਹਿਲੇ ਦੰਦਾਂ ਦੀ ਸਿਹਤ ਬੋਡੀ ਦੀ ਸਿਹਤ ਗਿਣੀ ਜਾਂਦੀ ਸੀ ਅੱਜ ਫਿਰ ਉਹੀ ਬੱਚਿਆਂ 'ਤੇ ਆ ਜਾਵਾਂਗੇ ਅੱਜ 11-12 ਸਾਲ ਦੇ ਬੱਚਿਆਂ ਨੂੰ ਦੰਦ 'ਚ ਫਿਲਿੰਗ ਕਰਾਈ ਹੋਈ ਠੀਕ ਹੈ ਨਾ ਉਹ ਗੱਲ ਤੁਹਾਡੀ ਠੀਕ ਹੈ ਕਿ ਓਰਲ ਕੈਵਿਟੀ ਦੀ ਹੈਲਥ ਨਾਲ ਪੂਰੀ ਬੋਡੀ ਦੀ ਕੈਵਿਟੀ ਚੱਲਦੀ ਬਿਲਕੁਲ ਇਹਦੇ 'ਤੇ ਵੀ ਕਰਾਂਗੇ ਪ੍ਰੋਗਰਾਮ ਮੇਰਾ ਇਰਾਦਾ ਹੈ ਕਿ
ਆਪਾਂ ਲੋਕਾਂ ਨੂੰ ਦੱਸਾਂਗੇ ਕਿ ਜਿਹਨਾਂ ਨੂੰ ਦੰਦਾਂ ਦਾ ਲੱਗ ਰਿਹਾ ਹੈ, ਪ੍ਰੋਬਲਮ ਹੋ ਰਿਹਾ, ਉਹਨੂੰ ਨੈਚੁਰਲ ਵੇ 'ਚ ਕਿਵੇਂ, ਬਲਕਿ ਮੈਂ ਤਾਂ ਖੁਦ ਐਕਸਪੈਰੀਮੈਂਟ ਵੀ ਕਰ ਰਿਹਾ ਵਾਂ ਕਿ ਅਗਰ ਦੰਦ ਖਾਧਾ ਵੀ ਗਿਆ, ਹੁਣ ਇਹਦੇ ਉੱਤੇ ਕੰਮ ਵੀ ਹੋ ਰਿਹਾ ਅਮਰੀਕਾ 'ਚ, ਤਾਂ ਉਹਨੂੰ ਰੀਗਰੋ ਕੀਤਾ ਜਾ ਸਕਦਾ, ਯਾਨੀ ਮੋਰਾ ਬਣ ਗਿਆ ਨਾ, ਕਿਉਂਕਿ ਗੱਲ ਇਹ ਹੈ ਕਿ ਦੰਦ ਵੀ ਤਾਂ ਹੱਡੀ ਹੈ ਨਾ, ਇਹ ਹੱਡੀ ਇੱਥੇ ਮੇਰੀ ਟੁੱਟ ਜਾਏ, ਮੇਰੀ ਬੋਡੀ ਉਹਨੂੰ ਠੀਕ ਕਰ ਲਏਗੀ, ਦੰਦ ਨੂੰ ਕਿਉਂ ਨਹੀਂ ਕਰ ਸਕਦੀ, ਕਿਉਂ ਨਹੀਂ ਕਰ ਸਕਦੀ, ਜਦਕਿ ਉਹਨੂੰ ਵੀ ਉਹੀ ਬਲੱਡ ਸਪਲਾਈ ਹੈ, ਨਰਵ ਸਪਲਾਈ ਹੈ, ਹਰ ਚੀਜ਼ ਹੈ, ਜਿਵੇਂ ਇਹ ਸਾਡੀ ਨੂੰ ਕਰ ਸਕਦੀ ਹੈ, ਲੇਕਿਨ ਉੱਧਰ ਜਾਣ ਨਹੀਂ ਦਿੱਤਾ ਗਿਆ, ਅੱਖਾਂ 'ਤੇ ਪੱਟੀ ਬੰਨੀ ਹੋਈ ਆ, ਅਸੀਂ ਚੱਲੀ ਜਾ ਰਹੇ ਹਾਂ। ਭਾਅ ਕੁਛ ਲਾਈਫ ਵੀ ਇਸ ਤਰ੍ਹਾਂ ਦੀ ਹੋ ਗਈ, ਇਨਸਾਨ ਪਾਸ ਟਾਈਮ ਹੀ ਨਹੀਂ ਸੋਚਣ ਦਾ ਚੀਜ਼ਾਂ ਦਾ, ਨਾ ਆਪਣਾ ਨਾ ਆਪਣਾ ਨਾ ਕੁਦਰਤ ਦਾ, ਕਿ ਤੁਹਾਡੇ ਜਿਸਮ ਦੇ ਵਿੱਚ ਰੱਬ ਨੇ ਵਾਲ ਲਾਏ ਨੇ ਕਿੱਥੋਂ ਆਉਂਦੇ ਆ, ਤੁਹਾਡੇ ਜਿਸਮ 'ਚ ਦੰਦ ਨਿਕਲਦੇ ਇਹ ਕਿੱਥੋਂ ਆਉਂਦੇ ਆ, ਤੁਹਾਡੇ ਹੱਥਾਂ 'ਚ ਨੌ ਨਿਕਲਦੇ ਨੇ ਇਹ ਕਿੱਥੋਂ ਆਉਂਦੇ ਨੇ, ਔਰ ਦੇ ਆਰ ਵੈਰੀ ਹਾਰਡ, ਦੰਦ ਹੋਏ ਤੇ ਹੋਏ, ਤੇਰੇ ਵਾਲ ਨੇ ਤੇ ਬੜੇ ਸੋਫਟ ਨੇ, ਰੱਬ ਦੀ ਕੁਦਰਤ ਦੇਖੋ ਜੀ। ਬਿਲਕੁਲ ਬਿਲਕੁਲ, ਅਸੀਂ ਤਵੱਜੋ ਦੇਣੀ ਬੰਦ ਕਰ ਦਿੱਤੀ, ਅਸੀਂ ਐਕਸਪੈਕਟ ਕਰਦੇ ਹਾਂ ਕਿ ਜਿਹੜੀ ਸਾਡੀ ਗੱਡੀ ਹੈ ਇਹਦੇ ਵਿੱਚ ਅਸੀਂ ਪੈਟਰੋਲ ਸ਼ਟਰੋਲ ਤੇਲ ਸ਼ੇਲ ਨਹੀਂ ਪਾਉਣਾ, ਬੈਟਰੀਆਂ ਸ਼ੈਟਰੀਆਂ ਦਾ ਖਿਆਲ ਨਹੀਂ ਰੱਖਣਾ, ਇਹਨੂੰ ਚੰਗੀ ਤਰ੍ਹਾਂ ਚਾਹੀਦਾ, ਠੀਕ ਹੈ ਨਾ, ਇਹ ਪੋਸੀਬਲ ਨਹੀਂ ਹੈ। ਤੁਸੀਂ ਜਦੋਂ ਤੱਕ ਇਸ ਗੱਡੀ ਨੂੰ ਇਹਦੀ ਰਿਕੁਆਇਰਡ ਚੀਜ਼ਾਂ ਨਹੀਂ ਦਿਓਗੇ, ਐਕਸਪੈਕਟ ਕਿਵੇਂ ਕਰਦੇ ਹੋ ਕਿ ਚੱਲੇਗੀ ਤੁਹਾਡੇ ਕਹਿਣ 'ਤੇ? ਅਸੀਂ ਪੈਸੇ ਪਿੱਛੇ ਜਾਸਤੀ ਦੌੜ ਪਏ ਨਾ ਹੁਣ, ਹਾਂਜੀ ਸਿਹਤ ਘੱਟ ਦੇਖਦੇ, ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਨਹੀਂ ਕੀਤੀਆਂ ਜਾ ਸਕਦੀਆਂ, ਲੇਕਿਨ ਫਸ ਗਏ ਅਸੀਂ, ਫਸ ਗਏ ਅਸੀਂ ਬਹੁਤ ਔਖੀ ਜਗ੍ਹਾ 'ਤੇ ਫਸ ਗਏ ਹਾਂ, ਲੇਕਿਨ ਬਹਿਰਲ ਮੈਂ ਇੱਕ ਵਾਰੀ ਫਿਰ ਰਿਮਾਈਂਡ ਕਰਦਿਆਂ ਉਹਨਾਂ ਸਾਰੇ ਮਰਦਾਂ ਔਰ ਔਰਤਾਂ ਨੂੰ ਜਿਹਨਾਂ ਦੇ ਬਾਰੇ 'ਚ ਅੱਜ ਅਸੀਂ ਓਬੀਸਿਟੀ ਜਾਂ ਮੋਟਾਪੇ ਦੀ ਗੱਲ ਕੀਤੀ ਹੈ, ਕਿ ਪਹਿਲੀ ਗੱਲ ਤਾਂ ਇਹ ਹੈ ਕਿ ਦੇਸੀ ਘਿਓ ਮੋਟਾ ਨਹੀਂ ਕਰਦਾ, ਕਿਉਂਕਿ ਹਾਂਜੀ ਤੁਸੀਂ ਅਗਰ ਥੋੜਾ ਜਿਹਾ ਟਾਈਮ ਰਹਿ ਗਿਆ ਤਾਂ ਫਿਰ ਤਾਂ ਗੱਲ ਨਹੀਂ ਹੋ ਸਕਦੀ, ਨੈਕਸਟ ਸ਼ੋ ਫਿਰ ਮੋਟਾਪੇ ਤੇ ਕਰਾਂਗੇ, ਚਲੋ ਅਸੀਂ ਨੈਕਸਟ ਟਾਈਮ ਕਰਾਂਗੇ, ਬਹੁਤ ਅੱਛਾ। ਮੈਂ ਉਮੀਦ ਰੱਖਦਾ ਤੁਸੀਂ ਸਾਰੇ ਦੇਖਦੇ ਰਹੋ, ਇਸੇ ਤਰ੍ਹਾਂ ਨੈਕਸਟ ਵੀਕ ਫਿਰ ਮੁਲਾਕਾਤ ਹੋਏਗੀ, ਤਬ ਤੱਕ ਰੱਬ ਰੱਖਾ, ਸਤਿ ਸ਼੍ਰੀ ਅਕਾਲ ਜੀ।